ਤੀਵੀਂ ਪਾ ਕੇ ਮਿਹਨਤਾਂ ਕਰਦੇ ਰਹੇ, ਕਦੇ ਸੁਸਤੀ ਦੇ ਨੀ ਗਾਹਕ ਬਣੇ। ਹੋ ਜਦੋਂ ਘਰ ਤੋਂ ਨਿਕਲੇ ਸੀ ਬਾਬਾ ਖੌਰੇ ਕਿੰਨਿਆਂ ਲਈ ਮਜ਼ਾਕ ਬਣੇ। ਹਾਏ ਹੱਥ ਕਹੀ ਚਲਾ ਕੇ ਪੱਕ ਗਏ ਸੀ, ਗਾਰੇ ਨਾਲ ਲਿਬੜੇ ਗਿੱਟੇ ਸੀ। ਬਾਬਾ ਨਾਨਕਾ ਕਿਰਪਾ ਤੇਰੀਆਂ ਨਹੀਂ ਤੇ ਇਹਨੇ ਜੋਗੇ ਕਿੱਥੇ ਸੀ। ਬਾਬਾ ਨਾਨਕਾ ਕਿਰਪਾ